कर तन हर नाम परवान गणी परवान गणी से ये आए सफल जन नानक विरले के जिना सास गिरा जिना सास गिरास न विसरे हर नामा मन मंत तन से सेई नानका जमन मरन ना तिन को जोहर लड़ लागे जोहर लड़ लागे जोहर लड़ लागे सारे करो कृपा जी जोहर लड़ लागे जोहर लड़ लागे जोहर लड़ लागे जोहर लड़ लागे जमन मरन ना तिन को जोहर लड़ लागे जमन मरन ना तिन को जोहर लड़ लागे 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 जीवत से परवान होए हर तीर
कीर्तन जागे, हर कीर्तन जागे, जीवत से परवान हो, हर कीर्तन जागे, हर कीर्तन जागे, हर कीर्तन जागे, हर कीर्तन जागे, जम्मन मरन ना दिन को जो हर लड़ लागे, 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 जो हर लड़ लागे। सात संगत जिनी पाया से ही वड पागे, से ही वड पागे, सात संग जिन पाया से ही वड पागे, से ही वड पागे, से ही वड पागे, से ही वड पागे। भागे से ही वड भागे, जम्मन मरन ना दिन को जो हर लड़ लागे, जम्मन मरन ना दिन को जो हर लड़ लागे, जो हर लड़ लागे, जो हर लड़ लागे, जो हर लड़ लागे, जो हर लड़ लागे। नाय विसरिए त्रिग जीवना टूटे कच तागे, कच तागे, नाय विसरिए त्रिग जीवना टूटे कच तागे, टूटे कच तागे, नानक धूड़ पनीत सात लख कोट पिरागे, लख कोट पिरागे, लख कोट पिरागे, लख कोट परागे, जम्मन मरन ना दिन को जो हर लड़ लागे, जम्मन मरन ना दिन को जो हर लड़ लागे, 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 जो हर लड़ लागे। वाहे गुरु एक शब्द मेरे प्राण वसत है, एक शब्द मेरे प्राण वसत है, सारे पढ़ो जी, एक शब्द मेरे प्राण वसत है, और जन्म ना बहुर जन्म नया, और जन्म ना
शब्द मेरे प्राण बसत है। मन मंदर तन वेश कलंदर काट ही तीरथ नामा, काट ही तीरथ नामा। मन मंदर तन वेश कलंदर काट ही तीरथ नामा, काट ही तीरथ नामा। एक शब्द मन पे दयाल से ती मेरी माई, दयाल से ती मेरी माई, दयाल से ती मेरी माई। कौन जाने पीर पराई, हम नाही चिंत पराई, हम नाही चिंत पराई, हम नाही चिंत पराई। एक शब्द मेरे प्राण बसत है, एक शब्द मेरे प्राण बसत है। मेरे प्राण बसत है, एक शब्द मेरे प्राण बसत है। जल थल महियल पार पुर लीना, कट कट जोत तुम्हारी, कट कट जोत तुम्हारी। सेख मत सब बोध तुम्हारी, मंदर शामा तेरे, मंदर शामा तेरे। बिन आवर ना जाना मेरे साहिबा, गुण गावा नित तेरे, गुण गावा नित तेरे। तुझ बिन आवर ना जाना मेरे साहिबा, गुण गावा, गुण गावा, गुण गावा नित तेरे, गुण गावा नित तेरे, गुण गावा नित तेरे। सारे करो कृपा जी, गुण गावा नित तेरे, गुण गावा नित तेरे, गुण गावा, गुण गावा नित तेरे।
गुण गावा नित तेरे, गुण गावा नित तेरे, गुण गावा नित तेरे। तुझ बिन आवर ना जाना मेरे साहेबा, गुण गावा नित तेरे, गुण गावा मेरे प्राण बसत है, एक शब्द मेरे प्राण बसत है। मेरे प्राण बसत है, एक शब्द मेरे प्राण बसत है। जपो सारे जी, वाह वाह बाणी निरंकार है, वाह वाह बाणी निरंकार है, वाह वाह बाणी निरंकार, वाह वाह बाणी निरंकार है, वाह वाह बाणी निरंकार है, वाह वाह बाणी निरंकार है। तिसके वडयावर ना कोए, तिसके वडयावर ना कोए, तिसके वडयावर ना कोए, तिसके वडयावर ना कोए। बाणी निरंकार है, बाणी निरंकार है, बाणी निरंकार है, बाणी निरंकार है, बाणी निरंकार, बाणी निरंकार है। वाहगुरु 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 वाहगुरु।
बसत है मेरे प्राण बसत है मेरे प्राण बसत है वाहे गुरु परम सत्कार जोग साहबे कमाल चवर तख दे मालिक रहमत दिसाई लोक परलोक के दाते दीन दुनिया दी टेक हाजरा हजूर जहरा जो सर्व कला भरपूर सर्व कायनात दे मालक राजान राज पानान पान देवान देव उपमा महान साहब श्री गुरु ग्रंथ साहब के पावन मुकदस कदमों में महापुरखों के महान अस्थान से जुड़ मिल बैठे सत्संगी जनों असी सारे ही बहुत वड्डियां भागां ते शुभ कर्मां वाले हाँ सत्संगत रूप हो करके अति सत्कारयोग महापुरख बाबा लाल सिंह जी कुली वाले जिन्हां दे कीते पर उपकारां नूं याद कर रहे हैं जिन्हां ने इस संसार से आन के समुची कायनात का भला किया जिन्हां दे बाबत सतगुरु कहिंदे ने जन्म मरन दो मैं नाही जन पर उपकारी आए साहब जी कहिंदे ने इस संसार से दो तरह के लोग आते ने एक ओ जड़े आते ने आके चल जाते ने दूजे ओ जड़े आते ने पर जाते ने ओ कौन ने ਜਿਹੜੇ ਆਉਂਦੇ ਨੇ ਤੇ ਆ ਕੇ ਚੱਲ ਜਾਂਦੇ ਨੇ ਤੇ ਉਹ ਕੌਣ ਨੇ ਜਿਹੜੇ ਆਉਂਦੇ ਨੇ ਤੇ ਮੁੜ ਕੇ ਜਾਂਦੇ ਨੇ ਸਾਹਿਬ ਜੀ ਦੀ ਪਾਵਨ ਬਾਣੀ ਦੇ ਇਹ ਫੈਸਲੇ ਨੇ ਸਾਹਿਬ ਕਹਿੰਦੇ ਨੇ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ ਇੱਕ ਨਾਮ ਸਥਿਰ ਹੈ ਦੂਜਾ ਉਹ ਅਕਾਲ ਪੁਰਖ ਤੇ ਤੀਜਾ ਉਹਨੂੰ ਜਪਣ ਵਾਲੇ ਸਾਧੂ ਸੰਤ ਮਹਾਂਪੁਰਖ ਜਿਹਨੂੰ ਅਸੀਂ ਕਹਿੰਦੇ ਹਾਂ ਨਾ ਉਹ ਮਰੇ ਨਾ ਠਾਗੇ ਜਾਏ ਜਿਨਕੇ ਰਾਮ ਵਸੇ ਮਨ ਮਾਏ ਸਾਕਤ ਮਰੈ ਸੰਤ ਸਦ ਜੀਵੈ ਨਾਮ ਰਸਾਇਣ ਰਸਨਾ ਪੀਵੈ ਕੌਣ ਨੇ ਸੰਤ ਕੌਣ ਨੇ ਮਹਾਂਪੁਰਖ ਕੌਣ ਨੇ ਜਨ ਕੌਣ ਨੇ ਦਾਸ ਨਾਂ ਵੱਖਰੇ ਵੱਖਰੇ ਨੇ ਭਾਵਾਂ ਸੰਤ ਕਹਿ ਲਈਏ ਭਾਵਾਂ ਭਗਤ ਕਹੀਏ ਭਾਵਾਂ ਜਨ ਕਹੀਏ ਭਾਵਾਂ ਦਾਨ ਭਾਵਾਂ ਸਿੱਖ ਕਹੀਏ ਪਰ ਗੱਲ ਜਦੋਂ ਕਿਤੇ ਪਾਵਨ ਬਾਣੀ ਪੜ੍ਹਦੇ ਹਾਂ ਨਾਂ ਵੱਖਰੇ ਵੱਖਰੇ ਨੇ ਹੈ ਇੱਕ ਹੀ ਨੇ ਸਾਹਿਬ ਕਹਿੰਦੇ ਨੇ ਜਿਹੜਾ ਸੰਤ ਹੈ ਜਿਹੜਾ ਭਗਤ ਹੈ ਜਿਹੜਾ ਜਨ ਹੈ ਜਿਹੜਾ ਦਾਸ ਹੈ ਉਹਦੇ ਵਿੱਚ ਤੇ ਮਾਲਕ ਵਿੱਚ ਕੋਈ ਫਰਕ ਨਹੀਂ ਪਰਮਾਤਮਾ ਵਿੱਚ ਫਰਕ ਨਹੀਂ ਹਰ ਕਾ ਸੇਵਕ ਸੋ ਹਰ ਜਿਹਾ ਭੇਦ ਨ ਜਾਣੋ ਮਾਨਸ ਦੇਹਾ ਜਾਂ ਪਾਵਨ ਬਚਨ ਅਸੀਂ ਪੜ੍ਹਦੇ ਹਾਂ ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨੇਹਿਆ ਦੇਖੋ ਸਵਾਲੀਆ ਚਿੰਨ੍ਹ ਹੈ ਕਿਹੋ ਜਿਹੇ ਨੇ ਜਿਹਨਾਂ ਨੂੰ ਨਾਮ ਨਹੀਂ ਵਿਸਰਦਾ ਕਿਹੋ ਜਿਹੇ ਨੇ ਜਿਹੜੇ ਮਾਲਕ ਵਿੱਚ ਅਭੇਦ ਹੋ ਗਏ ਇੱਕ ਮਿਕ ਹੋ ਗਏ ਉਹ ਕਿਹੋ ਜਿਹੇ ਨੇ ਸਾਹਿਬ ਕਹਿੰਦੇ ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨੇਹਿਆ ਭੇਦ ਨ ਜਾਣੋ ਮੂਲ ਸਾਈਂ ਜਿਹਿਆ ਕਹਿੰਦੇ ਉਹਨਾਂ ਵਿੱਚ ਤੇ ਅਕਾਲ ਪੁਰਖ ਵਿੱਚ ਰੰਚਕ ਜਿੰਨਾ ਵੀ ਫਰਕ ਨਹੀਂ ਹੈ ਪਰ ਇੱਕ ਗੱਲ ਯਾਦ ਰੱਖੀਏ ਸੰਤ ਭਗਤ ਜਨ ਦਾਸ ਸਿੱਖ ਕਿਸੇ ਪਹਿਰਾਵੇ ਦਾ ਨਾਮ ਨਹੀਂ ਹੈ ਕਿਸੇ ਵਰਦੀ ਦਾ ਨਾਮ ਨਹੀਂ ਹੈ ਕਿਸੇ ਲਿਬਾਸ ਦਾ ਨਾਮ ਨਹੀਂ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਲਿਬਾਸ ਪਾ ਲਵੇ ਕਿਸੇ ਤਰ੍ਹਾਂ ਦਾ ਕੋਈ ਪਹਿਰਾਵਾ ਪਾ ਲਵੇ ਕਿਸੇ ਤਰ੍ਹਾਂ ਦੀ ਕੋਈ ਵਰਦੀ ਪਾਵੇ ਉਹਦਾ ਪਹਿਰਾਵਾ ਦੇ ਕੇ ਉਹਦਾ ਲਿਬਾਸ ਦੇ ਕੇ ਉਹਨੂੰ ਖਿਤਾਬ ਦੇ ਦਈਏ ਕਿ ਸੰਤ ਹੈ ਭਗਤ ਹੈ ਇਹ ਜਨ ਹੈ ਨਹੀਂ ਕੌਣ ਨੇ ਸੰਤ ਕੌਣ ਨੇ ਭਗਤ ਸੁਖਮਨੀ ਸਾਹਿਬ ਦਾ ਇੱਕ ਪਦਾ ਮੈਂ ਆਪ ਜੀ ਨਾਲ ਸਾਂਝਾ ਕਰਨਾ ਹੈ ਸਪਸ਼ਟ ਹੋ ਜਾਵੇਗਾ ਮਹਾਂਪੁਰਖਾਂ ਦੀ ਯਾਦ ਵਿੱਚ ਬੈਠੇ ਹੋ ਜਿਨ੍ਹਾਂ ਨੇ ਪਰ ਉਪਕਾਰ ਕੀਤਾ ਜਿਨ੍ਹਾਂ ਨੇ ਇਸ ਸੰਸਾਰ ਤੇ ਆਣ ਕੇ ਆਪ ਨਾਮ ਜਪਿਆ ਤੇ ਹੋਰਨਾਂ ਨੂੰ ਜਪਾਇਆ ਆਪ ਜੁੜੇ ਤੇ ਹੋਰਨਾਂ ਨੂੰ ਜੋੜਿਆ ਉਹਨਾਂ ਦੀ ਯਾਦ ਵਿੱਚ ਜੁੜ ਬੈਠੇ ਹਾਂ ਸੁਖਮਨੀ ਸਾਹਿਬ ਦਾ ਉਹ ਪਦਾ ਪ੍ਰਭ ਕੀ ਆਗਿਆ ਆਤਮ ਹੀ ਧਾਵੇ ਜੀਵਨ ਮੁਕਤ ਸੋ ਕਹਾਵੇ ਜਿਹੜਾ ਅਕਾਲ ਪੁਰਖ ਦੇ ਹੁਕਮ ਵਿੱਚ ਉਹਦੀ ਰਜ਼ਾ ਵਿੱਚ ਰਹਿ ਕੇ ਜੀਵਨ ਬਤੀਤ ਕਰਦਾ ਹੈ ਜਿਹਨੇ ਆਪਣੀ ਮਤ ਨੂੰ ਤਿਆਗ ਦਿੱਤਾ ਤੇ ਉਸ ਅਕਾਲ ਪੁਰਖ ਦੀ ਮਤ ਨੂੰ ਗ੍ਰਹਿਣ ਕਰ ਲਿਆ ਗੁਰੂ ਦੀ ਮਤ ਨੂੰ ਗ੍ਰਹਿਣ ਕਰ ਲਿਆ
ਜਿਹਨੇ ਆਪਣੀ ਮਰਜ਼ੀ ਛੱਡ ਦਿੱਤੀ ਗੁਰੂ ਆਸ਼ੇ ਅਨੁਸਾਰ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੱਤਾ। ਪ੍ਰਭ ਕੀ ਆਗਿਆ ਆਤਮ ਹੀ ਧਾਵੈ ਜੀਵਨ ਮੁਕਤ ਸੋ ਕਹਾਵੈ, ਕਿਉਂਕਿ ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ ਵਿਖਮ ਮਾਰਗ ਚੱਲਣਾ। ਪ੍ਰਭ ਕੀ ਆਗਿਆ ਆਤਮ ਹੀ ਧਾਵੈ। ਅੱਗੇ ਸਤਿਗੁਰੂ ਜੀ ਹੋਰ ਕੰਡੀਸ਼ਨਾਂ ਦੱਸਦੇ ਨੇ, ਕੌਣ ਨੇ ਸੰਤ ਤੈਸਾ ਹਰਖ ਤੈਸਾ ਉਸ ਸੋਗ ਸਦਾ ਆਨੰਦ ਤੈ ਨਾਹੀ ਪਿਓ। ਤੈਸਾ ਹਰਖ ਤੈਸਾ ਉਸ ਸੋਗ ਸਦਾ ਆਨੰਦ ਤੈ ਨਹੀਂ ਬੀਜੋ। ਕਹਿੰਦੇ ਉਹਦੇ ਜੀਵਨ ਵਿੱਚ ਇਹ ਨਹੀਂ ਕਿ ਕਿਤੇ 4% ਵੱਧ ਆ ਕਿਤੇ ਖੁਸ਼ੀਆਂ ਨੇ, ਤੇ ਜੇ ਕਿਤੇ 4% ਖੁਸ ਗਏ ਤੇ ਗਮੀ ਆ ਜਾਵੇ। ਅੱਜ ਖੁਸ਼ ਹੈ ਤੇ ਕੱਲੂ ਉਹ ਗਮ ਵਿੱਚ ਹੋਵੇ, ਅੱਜ ਸੁਖੀ ਹੈ ਤੇ ਕੱਲੂ ਉਹ ਦੁਖੀ ਹੋਵੇ। ਇਹ ਸੰਸਾਰੀ ਮਨੁੱਖਾਂ ਦੀਆਂ ਗੱਲਾਂ ਨੇ, ਹੁਣ ਸੁਖੀ ਦੇ ਜਾਪਦਾ ਹੈ ਥੋੜੀ ਦੇਰ ਬਾਅਦ ਉਹ ਦੁਖੀ ਹੋ ਜਾਂਦਾ ਹੈ, ਪਰ ਜਿਹੜੇ ਰੱਬ ਦੇ ਪਿਆਰੇ ਬੰਦਗੀ ਵਾਲੇ ਜਿਹਨਾਂ ਨੂੰ ਅਸੀਂ ਸੰਤ ਕਹਿੰਦੇ ਹਾਂ ਉਹ ਇਹਨਾਂ ਦੋਵਾਂ ਚੀਜ਼ਾਂ ਤੋਂ ਮੁਕਤ ਨੇ, ਹਰਕ ਤੇ ਸੋਗ ਤੋਂ ਸਦਾ ਆਨੰਦ। ਉਹ ਸਦਾ ਆਨੰਦ ਵਿੱਚ ਇੱਕ ਰਸ ਰਹਿੰਦੇ ਨੇ, ਸਦਾ ਆਨੰਦ ਹੈ ਉਹਨਾਂ ਦੇ ਜੀਵਨ ਵਿੱਚ। ਇਹ ਨਹੀਂ ਕਿ ਕਦੀ ਦੁੱਖ ਤੇ ਕਦੀ ਸੁੱਖ, ਕਦੀ ਉਤਰਾਅ ਤੇ ਕਦੀ ਚੜ੍ਹਾਅ, ਉਹਨਾਂ ਦੇ ਜੀਵਨ ਵਿੱਚ ਇਸ ਤਰ੍ਹਾਂ ਨਹੀਂ, ਸਦਾ ਆਨੰਦ ਤੇ ਨਹੀਂ ਵਿਯੋਗ। ਅਗਲੀ ਗੱਲ ਕਰਦੇ ਨੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਤੈਸਾ ਸਵਰਨ ਤੈਸੀ ਉਸ ਮਾਟੀ ਜੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਕਹਿੰਦੇ ਸੋਨੇ ਤੇ ਮਿੱਟੀ ਨੂੰ ਉਹ ਬਰਾਬਰ ਸਮਝਦਾ ਹੈ, ਸੋਨਾ ਤਾਂ ਮਿੱਟੀ ਇੱਕ ਬਰਾਬਰ। ਸੰਤ ਭਗਤ ਕਹਿੰਦੇ ਇੱਕ ਦੋ ਭਗਤਾਂ ਦਾ ਜ਼ਿਕਰ ਹੁੰਦਾ ਹੈ, ਰਾਂਕਾ ਤੇ ਬਾਂਕਾ, ਰਾਂਕਾ ਪਤਨੀ ਦਾ ਨਾਮ ਤੇ ਬਾਂਕਾ ਪਤੀ। ਕਹਿੰਦੇ ਦੋਵੇਂ ਭਗਤ ਇੱਕ ਦਿਨ ਬੰਦਗੀ ਕਰਕੇ ਆਉਂਦੇ ਨੇ, ਤੇ ਕਹਿੰਦੇ ਰਸਤੇ ਵਿੱਚ ਅੱਗੇ ਅੱਗੇ ਪਤੀ ਜਾਂਦਾ ਹੈ, ਪਿੱਛੇ ਪਿੱਛੇ ਪਤਨੀ, ਤੇ ਕਹਿੰਦੇ ਇੱਕ ਕੋਈ ਸੋਨੇ ਦੀ ਚੀਜ਼ ਪਈ ਤੇ ਉਹਨੇ ਕੀਤਾ ਚੱਕ ਕੇ ਮਿੱਟੀ ਪਾ ਦਿੱਤੀ ਕਿ ਕਿਤੇ ਇਸਤਰੀ ਹੈ ਔਰਤ ਹੈ ਕਿਤੇ ਸੋਨੇ ਤੇ ਲਭਾਏ ਮਾਣ ਨਾ ਹੋ ਜਾਵੇ। ਤੇ ਕਹਿੰਦੇ ਉਹਨੇ ਦੇਖ ਲਿਆ, ਦੇਖ ਕੇ ਦੁਰੂ ਕਹਿੰਦੀ ਸਵਾਮੀ ਜੀ ਕਿਉਂ ਮਿੱਟੀ ਤੇ ਮਿੱਟੀ ਪਾਈ ਜਾਂਦੇ ਹੋ। ਕਹਿੰਦੇ ਬਸ ਇਹੀ ਗੱਲ ਹੈ, ਕਹਿੰਦੇ ਮੈਂ ਸੋਚਿਆ ਕਿ ਸ਼ਾਇਦ ਕਿਤੇ ਲਭਾਏ ਮਾਂ ਨਾ ਹੋ ਜਾਵੇ, ਪਰ ਤੂੰ ਤਾਂ ਮੇਰੇ ਤੋਂ ਵੀ ਅੱਗੇ ਹੈ। ਕਹਿੰਦੇ ਅੱਜ ਤੋਂ ਬਾਅਦ ਤੂੰ ਅੱਗੇ ਚੱਲਿਆ ਕਰ, ਮੈਂ ਪਿੱਛੇ ਚੱਲਿਆ ਕਰਾਂਗਾ। ਤੈਸਾ ਸਵਰਨ ਤੈਸੀ ਉਸ ਮਾਟੀ ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਅੰਮ੍ਰਿਤ ਤੇ ਜ਼ਹਿਰ ਨੂੰ ਇੱਕ ਬਰਾਬਰ। ਹੁਣ ਇਹਦਾ ਕੇਂਦਰੀ ਭਾਵ ਕੀ ਹੈ? ਅੰਮ੍ਰਿਤ ਨੂੰ ਤੇ ਜ਼ਹਿਰ ਨੂੰ ਇੱਕ ਬਰਾਬਰ ਸਮਝਣਾ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਕਹਿੰਦੇ ਜੇ ਸੰਤ ਮਹਾਂਪੁਰਖ ਰੱਬ ਦੇ ਬੰਦਗੀ ਵਾਲੇ ਕੋਲ ਕੋਈ ਰੱਬ ਦਾ ਪਿਆਰਾ ਜੁੜਿਆ ਆ ਜਾਵੇ, ਉਹਨੂੰ ਤਾਂ ਉਹਦਾ ਤਾਂ ਉਹ ਸਤਿਕਾਰ ਕਰਦਾ, ਉਹਨੂੰ ਤਾਂ ਆਪਣੇ ਕੋਲ ਬਿਠਾਉਂਦਾ। ਸੱਚ ਜਾਣਿਓ ਜੇ ਕੋਈ ਠੱਗ ਵਿਸ਼ਈ, ਕੋਈ ਚੋਰ, ਕੋਈ ਐਸਾ ਮਨੁੱਖ ਵੀ ਆ ਗਿਆ ਤੇ ਸੰਤ ਉਹਨੂੰ ਨਫ਼ਰਤ ਨਹੀਂ ਕਰਦਾ, ਸੰਤ ਉਹਨੂੰ ਵੀ ਆਪਣੇ ਗਲੇ ਨਾਲ ਲਾਉਂਦਾ ਹੈ। ਜੈ ਤੇ ਅੰਮ੍ਰਿਤ ਨੂੰ ਇੱਕ ਬਰਾਬਰ ਸਮਝਦਾ ਹੈ। ਇਹ ਨਹੀਂ ਕਿ ਜੇ ਕੋਈ ਰੱਬ ਦੀ ਬੰਦਗੀ ਵਾਲਾ ਆ ਗਿਆ, ਜੇ ਕੋਈ ਸਿੱਖ ਆ ਗਿਆ ਤੇ ਉਹਨੂੰ ਗਲ ਨਾਲ ਲਾ ਲਿਆ, ਜੇ ਕੋਈ ਚੋਰ ਠੱਗ ਵਿਸ਼ਈ ਆ ਗਿਆ ਤੇ ਉਹ ਤੋਂ ਨਫ਼ਰਤ। ਸੰਤ ਦਾ ਜੀਵਨ ਐਸਾ ਨਹੀਂ ਹੈ। ਤੇ ਭਗਤ ਫਰੀਦ ਜੀ ਪਤਾ ਕੀ ਕਹਿੰਦੇ ਨੇ? ਕਹਿੰਦੇ ਸੰਤ ਇੱਕ ਰੁੱਖ ਦੀ ਤਰ੍ਹਾਂ ਹੈ, ਦਰਵੇਸ਼ਾਂ ਨੂੰ ਲੋੜੀਏ ਰੁੱਖਾਂ ਦੀ ਜੇਰਾਂਦ। ਕਹਿੰਦੇ ਜਿਵੇਂ ਰੁੱਖ ਥੱਲੇ ਕੋਈ ਗਰੀਬ ਬੈਠੇ, ਕੋਈ ਅਮੀਰ ਬੈਠੇ, ਕੋਈ ਉੱਚੀ ਜਾਤ ਵਾਲਾ ਬੈਠੇ, ਕੋਈ ਨੀਵੀਂ ਜਾਤ ਵਾਲਾ ਬੈਠੇ, ਰੁੱਖ ਹਰੇਕ ਨੂੰ ਛਾਂ ਦਿੰਦਾ ਹੈ। ਰੁੱਖ ਥੱਲੇ ਕੋਈ ਚੋਰ ਬਹਿ ਜਾਵੇ, ਕੋਈ ਸਾਧ ਬਹਿ ਜਾਵੇ, ਕੋਈ ਸੰਤ ਬੈਠੇ, ਕੋਈ ਠੱਗ ਬੈਠੇ ਬਹਿ ਜਾਵੇ, ਰੁੱਖ ਕਿਸੇ ਨਾਲ ਨਫ਼ਰਤ ਨਹੀਂ ਕਰਦਾ। ਸੱਚ ਜਾਣਿਓ ਸੰਤ ਦੇ ਜੀਵਨ ਵਿੱਚ ਵੀ ਨਫ਼ਰਤ ਨਹੀਂ, ਜਿਵੇਂ ਰੁੱਖ ਹਰੇਕ ਨੂੰ ਛਾਂ ਦਿੰਦਾ, ਹਰੇਕ ਨੂੰ ਫਲ ਦਿੰਦਾ ਹੈ। ਕਹਿੰਦੇ ਇਸ ਤਰ੍ਹਾਂ ਹੀ ਸੰਤ ਦਾ ਜੀਵਨ ਹੈ। ਤੇ ਭਗਤ ਕਬੀਰ ਜੀ ਇੱਕ ਗੱਲ ਹੋਰ ਕਰਦੇ ਨੇ, ਉਹ ਕਹਿੰਦੇ ਤਰਵਰ ਰੂਪੀ ਰਾਮ ਹੈ ਫਲ ਰੂਪੀ ਬੈਰਾਗ, ਛਾਇਆ ਰੂਪੀ ਸਾਧ ਹੈ ਜਿਨ ਤਜਿਓ ਬਾਦ ਵਿਵਾਦ। ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਸੰਤ ਦੇ ਜੀਵਨ ਵਿੱਚ ਬਾਦ ਵਿਵਾਦ ਨਹੀਂ, ਸੰਤ ਦੇ ਜੀਵਨ ਵਿੱਚ ਈਰਖਾ ਦਵੈਸ਼ ਨਹੀਂ, ਸੰਤ ਦੇ ਜੀਵਨ ਵਿੱਚ ਊਚ ਨੀਚ ਨਹੀਂ। ਸੰਤ ਬਣਦਾ ਹੀ ਉਦੋਂ ਹੈ ਜਦੋਂ ਜੀਵਨ ਵਿੱਚ ਬਾਦ ਵਿਵਾਦ, ਊਚ ਨੀਚ, ਈਰਖਾ ਦਵੈਸ਼ ਖਤਮ ਹੋ ਜਾਂਦੀ ਹੈ। ਜੇ ਇਹ ਚੀਜ਼ਾਂ ਨੇ ਫਿਰ ਸੰਤ ਨਹੀਂ, ਸੰਤ ਜੀਵਨ ਵਿੱਚ ਆਪਣਾ ਪਰਾਇਆ ਨਹੀਂ। ਇੱਕ ਗੱਲ ਆਪ ਜੀ ਨਾਲ ਸਾਂਝੀ ਕਰਾਂ, ਹਰੇਕ ਨਗਰ ਵਿੱਚ ਹਰੇਕ ਪਿੰਡ ਵਿੱਚ ਡਾਕਟਰ ਲੱਭਣਾ ਹੋਵੇ ਲੱਭ ਸਕਦਾ ਹੈ, ਇੰਜੀਨੀਅਰ ਲੱਭਣਾ ਹੋਵੇ ਲੱਭ ਸਕਦਾ ਹੈ, ਕੋਈ ਫਿਲਾਸਫਰ ਵਿਦਵਾਨ ਲੱਭਣਾ ਹੋਵੇ ਲੱਭ ਸਕਦਾ ਹੈ, ਜੇ ਕੀ ਹਰੇਕ ਨਗਰ ਵਿੱਚ ਜਾਂ ਹਰੇਕ ਵਿੱਚ ਸੰਤ ਜਾਂ ਭਗਤ ਲੱਭ ਜਾਵੇ? ਸਾਹਿਬ ਕਹਿੰਦੇ ਸੌਵਾਂ ਵਿੱਚੋਂ ਲੱਖਾਂ ਵਿੱਚੋਂ ਨਹੀਂ,
ਹਜ਼ਾਰਾਂ ਵਿੱਚੋਂ ਲੱਖਾਂ ਵਿੱਚੋਂ ਨਹੀਂ, ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਜੀਤ, ਕਹਿੰਦੇ ਕਰੋੜਾਂ ਵਿੱਚੋਂ ਕਿਤੇ ਇੱਕ ਅੱਧ ਹੈ। ਤੇ ਇੱਕ ਗੱਲ ਹੋਰ ਸਾਂਝੀ ਕਰਾਂ ਜੀ ਨਾਲ, ਜੇ ਕਰੋੜਾਂ ਵਿੱਚੋਂ ਇੱਕ ਅੱਧ ਹੈ ਤੇ ਇਹ ਵੀ ਗੱਲ ਨਹੀਂ, ਜੇ ਕਿਤੇ ਕਰੋੜਾਂ ਵਿੱਚੋਂ ਹੈ ਤੇ ਦੁਨੀਆਂ ਨੇ ਉਹਨੂੰ ਪਛਾਣ ਲਿਆ ਹੋਵੇ। ਬਹੁਤਾਤ ਵਿੱਚ ਸੰਤ ਭਗਤ ਜਦੋਂ ਕਿਤੇ ਇਸ ਸੰਸਾਰ ਤੋਂ ਚੱਲ ਜਾਂਦੇ ਆ, ਸੰਸਾਰ ਨੂੰ ਪਤਾ ਹੀ ਬਾਅਦ ਵਿੱਚ ਲੱਗਦਾ ਹੈ, ਪਤਾ ਹੀ ਬਾਅਦ ਵਿੱਚ ਲੱਗਦਾ, ਘਰਦਿਆਂ ਨੂੰ ਵੀ ਬਾਅਦ ਵਿੱਚ ਪਤਾ ਲੱਗਦਾ ਹੈ ਕਿ ਇਹ ਤਾਂ ਬੜੀ ਉੱਚੀ ਆਤਮਾ ਸੀ, ਇਹ ਤਾਂ ਰੱਬ ਵਿੱਚ ਅਭੇਦ ਹੋਈ ਆਤਮਾ ਸੀ। ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਵਿਖ ਖਾਟੀ। ਸਾਹਿਬ ਕਹਿੰਦੇ ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕੀਏ ਜੀਵਨ ਮੁਕਤ। ਕਹਿੰਦੇ ਫਿਰ ਉਹ ਜੀਵਨ ਮੁਕਤ ਨੇ ਜਿਹੜੇ ਇਹਨਾਂ ਗੱਲਾਂ ਦੇ ਵਿੱਚ ਪੂਰੇ ਨੇ। ਆਓ ਫਿਰ ਸਾਰੇ ਰਲ ਕੇ ਜਿਹੜੇ ਰੱਬ ਦੀ ਬੰਦਗੀ ਕਰਨ ਵਾਲੇ ਉਹਨਾਂ ਦੀ ਉਸਤਤ ਸਦੂ ਕਿਵੇਂ ਕਰਦੇ ਨੇ ਪਾਵਨ ਬਾਣੀ ਵਿੱਚ, ਆਓ ਸਾਰੇ ਰਲ ਕੇ ਪਾਵਨ ਸ਼ਬਦ ਪੜ੍ਹੀਏ। ਨਗਜ ਤੇਰੇ ਬੰਦੇ ਦੀਦਾਰ ਅਪਾਰ, ਨਾਮ ਬਿਨਾਂ ਸਭ ਦੁਨੀਆਂ ਸ਼ਾਹ। ਸਾਰੇ ਕਰੋ ਕਿਰਪਾ ਜੀ। ਨਗਜ ਦਾ ਅਰਥ ਹੈ ਸੋਹਣੇ, ਨਗਜ ਦਾ ਅਰਥ ਹੈ ਸੋਹਣੇ, ਤੇ ਸ਼ਾਰ ਦਾ ਅਰਥ ਹੈ ਸਵਾਹ। ਸਾਰੇ ਕਰੋ ਕਿਰਪਾ ਜੀ, ਰਲ ਕੇ ਪੜ੍ਹੀਏ ਜੀ। ਨਗਜ ਤੇਰੇ ਬੰਦੇ ਦੀਦਾਰ ਅਪਾਰ, ਨਾਮ ਬਿਨਾ ਸਭ ਦੁਨੀਆ ਸ਼ਾ। ਸਾਰੇ ਕਰੋ ਕਿਰਪਾ, ਰਲ ਕੇ ਪਾਵਨ ਸ਼ਬਦ ਪੜ੍ਹੀਏ। ਕਿਉਂਕਿ ਸਤਿਗੁਰੂ ਜਿੱਥੇ ਵੀ ਕਿਤੇ ਪਾਵਨ ਬਾਣੀ ਪੜ੍ਹਨ ਦੀ, ਗਾਉਣ ਦੀ ਗੱਲ ਕਰਦੇ ਨੇ, ਸਤਿਗੁਰੂ ਕਿਤੇ ਵੀ ਇਹ ਗੱਲ ਨਹੀਂ ਕਹਿੰਦੇ ਕੇਵਲ ਰਾਗੀ ਸਿੰਘ ਜਾਂ ਗ੍ਰੰਥੀ ਸਿੰਘ ਹੀ ਕਰਨ ਉਹੀ ਗਾਉਣ। ਸਾਹਿਬ ਕਹਿੰਦੇ ਇਹ ਤਾਂ ਭਾਵਨਾ ਨਾਲ ਕੋਈ ਵੀ ਗਾਵੇ, ਕੋਈ ਉੱਚੀ ਜਾਤ ਵਾਲਾ ਗਾਵੇ, ਕੋਈ ਨੀਵੀਂ ਜਾਤ ਵਾਲਾ ਗਾਵੇ, ਕੋਈ ਗਰੀਬ ਗਾਵੇ, ਕੋਈ ਅਮੀਰ ਗਾਵੇ, ਜਿਹੜਾ ਵੀ ਭਾਵਨਾ ਨਾਲ ਗਾਏਗਾ ਉਹਨੂੰ ਪਰਮ ਗਤੀ ਪ੍ਰਾਪਤ ਹੋਵੇਗੀ। ਸਾਰੇ ਕਰੋ ਕਿਰਪਾ ਜੀ। ਨਗਦ ਤੇਰੇ ਬੰਦੇ ਬਿਨਾ ਸਭ ਦੁਨੀਆ ਸ਼ਾਰ, ਨਾਮ ਬਿਨਾ ਸਭ ਦੁਨੀਆ ਸ਼ਾਰ। ਨਗਜ ਤੇਰੇ ਬੰਦੇ ਕਦਮ ਸਲਾਹ, ਅਚਰਜ ਤੇਰੀ ਕੁਦਰਤ ਤੇਰੇ ਕਦਮ ਸਲਾਹ, ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਨਾਮ ਬਿਨਾ ਸਭ ਦੁਨੀਆ ਸ਼ਾਹ। ਸਭ ਦੁਨੀਆ ਸ਼ਾਰ।
ਨਾਨਕ ਕੋ ਖੁਦ ਖਸਮ ਮਿਹਰਬਾਨ ਅਲ ਹੋ ਨਾ ਵਿਸਰੈ ਦਿਲ ਜੀ ਪਰਾਂ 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 ਨਾਮ ਬਿਨਾ ਤੇਰੇ ਬੰਦੇ ਦੀਦਾਰੇ ਅਪਾਰ ਨਗਜ ਤੇਰੇ ਬੰਦੇ ਦੀਦਾਰੇ ਅਪਾਰ ਵਾਹ ਵਾਹ ਕਰੇ ਸਹੀ ਜਨ ਸੋਹਣੇ ਵਾਹ ਵਾਹ ਕਰੇ ਸਹੀ ਜਨ ਸੋਹਣੇ ਤਿਨ ਕੋ ਪਰ ਜਾ ਪੂਜਨ ਆਈ ਤਿਨ ਕੋ ਪਰ ਜਾ ਪੂਜਨ ਆਈ ਵਾਹਿ ਨਗਜ ਤੇਰੇ ਬੰਦੇ ਜਿਹੜੇ ਉਹਨੂੰ ਜਪਦੇ ਨੇ ਜਿਹੜੇ ਉਸ ਅਕਾਲ ਪੁਰਖ ਵਿੱਚ ਅਭੇਦ ਨੇ ਸਾਹਿਬ ਕਹਿੰਦੇ ਉਹ ਸੋਹਣੇ ਨੇ ਨਾਮ ਬਿਨਾਂ ਸਭ ਦੁਨੀਆਂ ਸ਼ਾਰ ਕਹਿੰਦੇ ਜਿਹਨਾਂ ਦੇ ਜਿਹੜੇ ਉਹਨੇ ਨਾਮ ਵਿਸਾਰਿਆ ਨਾਮ ਤੋਂ ਦੂਰ ਸਾਹਿਬ ਕਹਿੰਦੇ ਉਹ ਸਵਾਹ ਦੀ ਨਿਆਈ ਨੇ ਤੇ ਸਤਿਗੁਰ ਕਿਵੇਂ ਉਹਨਾਂ ਦੀ ਉਸਤਤ ਕਰਦੇ ਨੇ ਦੋ ਕੁ ਮਿੰਟ ਵਿੱਚ ਸਾਰਿਆਂ ਰਲ ਕੇ ਇਹ ਸ਼ਬਦ ਪੜ੍ਹ ਕੇ ਸਮਾਪਤੀ ਕਰਨੀ ਹੈ ਜਨਮ ਰਤਨ ਜਿੰਨੀ ਖੱਟਿਆ ਭਲੇ ਸੇਵਣ ਜਾ ਰਹੇ ਕਿਉਂਕਿ ਅਸੀਂ ਸਾਰੇ ਵਪਾਰੀ ਹਾਂ ਸਾਰੇ ਵਣਜ ਕਰਨ ਵਾਸਤੇ ਆਏ ਹਾਂ ਸਵਾਸਾ ਰੂਪੀ ਧਨ ਦੇ ਕੇ ਉਸ ਮਾਲਕ ਨੇ ਇਸ ਸੰਸਾਰ ਤੇ ਵਣਜ ਕਰਨ ਵਾਸਤੇ ਭੇਜਿਆ ਹੈ ਕਿੰਨੀ ਵਣਜਿਆ ਕਾਂਛੀ ਤਾਂਬਾ ਕਿੰਨੀ ਲੌਂਗ ਛਪਾਰੀ ਸੰਤੋ ਵਣਜਿਆ ਨਾਮ ਗੋਬਿੰਦ ਕਾ ਐਸੀ ਹਰ ਕੇ ਨਾਮ ਕੇ ਵਿਆਪਾਰੀ ਹੀਰਾ ਹਾਥ ਚੜਿਆ ਨਿਰਮੋਲ ਛੂਟ ਗਈ ਸੰਸਾਰੀ ਸਾਰੇ ਕਰੋ ਕਿਰਪਾ ਜੀ ਜਿਹੜੇ ਵਣਜਾਰੇ ਭਲੇ ਨੇ ਉਹਨਾਂ ਦੀ ਉਸਤਤ ਕਰਦੇ ਨੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਸਾਰੇ ਕਰੋ ਕਿਰਪਾ ਜੀ ਜਨਮ ਰਤਨ ਜਿੰਨੀ ਖੱਟਿਆ ਭਲੇ ਸੇਵਣ ਜਾਰੇ ਸਾਰੇ ਪੜੋ ਜੀ ਜਨਮ ਰਤਨ ਜਿੰਨੀ ਖੱਟਿਆ ਭਲੇ ਸੇਵਣ ਜਾਰੇ ਜਨਮ ਰਤਨ ਜਿੰਨੀ ਖੱਟਿਆ ਖੱਟਿਆ ਭਲੇ
सच समानी मन सा सच समानी जन्म रतन जिन्नी खटे परे सेवन जारे जन्म रतन जिन्नी खटे परे सेवन जिन मन निर्मल कह नानक जिन मन निर्मल सदार है गुर नाले सदार है गुर नाले जन्म रतन जिन्नी खटिया परे सेवन जारे जन्म रतन जिन्नी खटिया सारे जने पंक्ति पढ़ लिए महापुरखां दी आसीसां लईए सारे करो कृपा जी जन्म रतन जिन्नी खटिया भले सेवन जारे जन्म रतन जिन्नी खटिया भले सेवन जारे भले सेवन जारे भले सेवन जारे जन्म रतन जिन्नी खटिया परे सेवन जारे